हेलो जी, सारिया जी मेरे वालों हाथ जोड़ के प्यार भरी सत श्री अकाल। कौर संधु ब्लॉग से थोड़ा बहुत बहुत स्वागत है जी। उम्मीद करते हैं तुम ठीक ठाक हो, असं भी ठीक ठाक हाँ जी। लो जी, अज जी हैगी 19 अक्टूबर हैगा, तो कल जोड़ा है मेरा जन्मदिन से 18 अक्टूबर का। कल जोड़ा है मेरा बर्थडे सीगा जी। अज रात हर्ष केक लिया है, कल असं बाजार चले गए। चलो ये भी चलो केक रहन दें है ना, तो असं बाजार चले गए। सानू उत्थे ही जड़ा हैगा हनेरा हो गया सीगा। तो बाकी कोई कोई वीडियो एवें शेयर नहीं की आपने है ना, बाजार गए सीगे आपदा इंजॉय किया है ना, घूम फिर आए। बाकी रात नू हर्ष ट्यूशन तो आउंदा आउंदा शाम नू केक लिया आया जी। मैनू तो पता भी नहीं सीगा है ना, केक लिया जदों नू आया हनेरा हो गया सीगा, सारे रजे पुजे भी सीगे। फिर असी केक कटिंग कट्टिया नहीं हैगा। हुण अज आपां केक कटदे नाले तुहाडे नाल वीडियो शेयर करदे आ। देखो हर्ष जिहड़ा केक लैके आया, केक मेरे सूट नाल दा मैचिंग है जी। देखो जमा कुदरत ही जिहड़ा हैगा मैच कर गया। कोई मैनू मैं देखिया भी नहीं सीगा केक, उहने लिया के फ्रिज च रखता। रात में कहिंदा सीगा कि मम्मा कट्टीए, मैं कहा चलो कल नू देखांगे भी हुण रहण दिंदे आ। ते हुण मैं हुण ही कढ के देखिया हैगा। चलो जी वधिया है ना, बाद चो बन दे। मैं बन दूंगा डंगर, दस के खर जाए हाथ ला लो तुम। नहीं कोई नहीं, ये बीबी ने कहा पा दे मेरा बीबी को। नो पूरी नहीं पता। हां ये मारा है, हां से जान से दवाई एक फोटो कर दे। हां पड़ी मम्मी जान करती चार। अच्छा लगे नहीं मेरा अपन को नाल में भी चली आ। टुक गया क्रीम क्रूम जी होंगी बिच ब्रेड होंगे। मैं एक दिल भी देता तुम ये भी खा के देख लियो। लाहौर सारे कुछ खाने वाले ही चमचा उधरों ना सुचा ना ले लो जी। केक कट लिया, हर्ष गया हैगा जीरी का गेड़ा लाउण, क्योंकि चलो है ना पिंडां दे विच चलदा ही रहिंदा एवें बीड़ी ते है ना, जिवें अगले दी जीरी टवाती साडी टवाती जल्दी जल्दी जी च केक कट्टे। हुण मैं तुहानू गिफ्ट दिखाउणी आ, जिहड़ा मैनू गिफ्ट मिले हैगा की मिले हैगा वह दिखाउणे आपां तुहाडे नाल शेयर करदे आ। जिहड़ा आपां नूं गिफ्ट मिले जी वह दिखाउणी आ मैं, इह वाला फोन ओप्पो दा फोन हैगा 78। ये वाला फोन ही लैता है मैं। दूजा मैनू कहिंदे सीगे आईफोन लैण नूं, मैं नहीं लैता जी, क्योंकि मैनू नहीं वधिया लगता वो वाला फोन, क्योंकि वीडियो बनाउण च थोड़ा जिहा उहदे च पैंदा चक्कर वगैरह है ना। ये वधिया ने
ਜਿਹੜੇ ਫੋਨ ਨੇ ਵੀਡੀਓ ਵਗੈਰਾ ਬਣਾਉਣ ਨੂੰ, ਜਿਵੇਂ ਅਸੀਂ ਮੈਂ ਬਲੌਗਿੰਗ ਕਰਦੀ ਹਾਂ ਹੈ ਨਾ, ਉਹਦੇ ਨਾਲ ਇਹ ਫੋਨਾਂ 'ਚ ਮੈਨੂੰ ਠੀਕ ਲੱਗੇ। ਪਹਿਲਾਂ ਮੇਰੇ ਕੋਲ ਵੀਵੋ ਦਾ ਸੀਗਾ ਅਤੇ ਉਹ ਵੀ ਠੀਕ ਸੀਗਾ, ਵਧੀਆ ਚੱਲਦਾ ਸੀਗਾ, ਪਰ ਹੁਣ ਉਹਦੀ ਕੁਆਲਿਟੀ ਨਹੀਂ ਸੀਗੀ, ਵੀਡੀਓ ਦੀ ਕੁਆਲਿਟੀ ਜਿਹੜੀ ਹੈਗੀ ਉਨੀ ਵਧੀਆ ਨਹੀਂ ਸੀਗੀ। ਇਹ ਹੁਣ ਆਪਾਂ ਨਵੇਂ ਫੋਨ 'ਤੇ ਵੀਡੀਓ ਬਣ ਰਹੀ ਹੈ ਆਪਣੀ, ਤੁਸੀਂ ਦੱਸਿਓ ਕਿਵੇਂ ਦੀ ਕੁਆਲਿਟੀ ਹੈ ਹੈ ਨਾ, ਕਿਉਂਕਿ ਕੱਲ੍ਹ ਹੀ ਇਹ ਫੋਨ ਮਿਲੇ ਆ ਮੈਨੂੰ ਅਤੇ ਜਨਮ ਦਿਨ 'ਤੇ ਹੀ ਮਿਲੇ ਆ। ਆਪਾਂ ਨੇ ਅੱਜ ਜਿਹੜੀ ਹੈਗੀ ਇਹਦੇ ਨਾਲ ਪਹਿਲੀ ਵੀਡੀਓ ਜਿਹੜੀ ਹੈਗੀ ਸ਼ੂਟ ਕੀਤੀ ਹੈ। ਦੱਸਿਓ ਤੁਸੀਂ ਵੀ ਸਾਰੇ ਜਾਣੇ ਜੀ ਕਿਵੇਂ ਦੀ ਲੱਗੀ ਹੈ ਵੀਡੀਓ। ਹਾਂਜੀ ਕਿਵੇਂ ਲੱਗੇ ਗਿਫਟ? ਵਧੀਆ ਜੀ, ਥੈਂਕ ਯੂ, ਨਾਲੇ ਥੈਂਕ ਯੂ। ਅਤੇ ਵੈਸੇ ਮੈਂ ਆਈ ਵੋਚ ਵੀ ਲੈਤੀ ਇੱਕ, ਉਹ ਵੀ ਲੈਤੀ ਹੈਗੀ, ਚਲੋ ਉਹ ਮੈਨੂੰ ਵਧੀਆ ਲੱਗਦੀ ਹੈ ਕਿਉਂਕਿ ਮੈਨੂੰ ਆਈਫੋਨ ਨਹੀਂ ਵਧੀਆ ਲੱਗਦਾ, ਉਹ ਲੈ ਲਈ ਆਪਾਂ ਨੇ ਵੋਚ ਲੈ ਲਈ। ਅਸੀਂ ਤੈਨੂੰ ਐਪਲ ਦੇ ਲੈ ਕੇ ਦਿੰਦੇ ਫੋਨ, ਇਹ ਕਹਿੰਦੇ ਵੀ ਮੈਨੂੰ ਮੈਂ ਇਹ ਲੈਣਾ। ਨਹੀਂ ਉਹਦੇ ਵਿੱਚ ਥੋੜ੍ਹਾ ਜਿਹਾ ਚੱਕਰ ਪੈਂਦਾ ਜੀ, ਜਿਵੇਂ ਪਾਊਚ ਵਗੈਰਾ ਕਰ ਲੈਂਦੇ ਹੈ ਨਾ, ਬਾਕੀ ਹੁਣ ਇਹ ਫੋਨਾਂ ਦਾ ਮੈਨੂੰ ਭੇਤ ਜਾਇਆ ਹੋਇਆ ਮੈਨੂੰ ਉਹ, ਕਿਉਂਕਿ ਸਾਡੇ ਘਰ ਪਹਿਲਾਂ ਹੀ ਆਲਰੇਡੀ ਦੋ ਫੋਨ ਹੈਗੇ ਆਈਫੋਨ, ਮੈਨੂੰ ਉਹਨਾਂ ਦਾ ਸਿਸਟਮ ਵੀ ਥੋੜ੍ਹਾ ਜਿਹਾ ਪਤਾ ਨਹੀਂ ਕਿਉਂ ਮੈਨੂੰ ਲੱਗਦਾ, ਕਿਉਂਕਿ ਜਿਹੜੇ ਵਰਤਦੇ ਆ ਉਹ ਤਾਂ ਕਹਿੰਦੇ ਨੇ ਬਹੁਤ ਵਧੀਆ ਨਾ, ਪਰ ਮੈਨੂੰ ਉਹਦਾ ਸਿਸਟਮ ਪੁੱਠਾ ਜਿਹਾ ਲੱਗਦਾ, ਪਤਾ ਨਹੀਂ ਕਿਉਂ ਮੇਰੇ ਹੱਥ 'ਚ ਹੀ ਨਹੀਂ ਲੱਗੇ ਹੋਏ। ਇਹ ਵੈਸੇ ਤਾਂ ਇਹਨਾਂ ਕੋਲ ਵੀ ਆਈਫੋਨ ਹੈ, ਹਰਸ ਕੋਲ ਵੀ ਹੈ ਨਾ, ਅਤੇ ਇਹਨਾਂ ਦੇ ਵਿੱਚ ਲਾਉਣੀ ਰਹਿਣੀ ਹੈ, ਪਰ ਮੈਨੂੰ ਥੋੜ੍ਹਾ ਜਿਹਾ ਨਹੀਂ ਵਧੀਆ ਲੱਗਿਆ। ਚਲੋ ਕੋਈ ਹੈ ਨਾ, ਚਲੋ ਚਲਾਓ ਥੋੜ੍ਹਾ ਮੋਟਾ ਚਿਰ, ਫਿਰ ਚੇਂਜ ਕਰ ਦਾਂਗੇ। ਥਿੰਕਿੰਗ ਹੁੰਦੀ ਹੈਗੀ। ਫਿਰ ਜਿਹੜਾ ਹੈਗਾ ਭਾਂਡੇ ਮਾਂਜ ਕੇ ਮੈਂ ਦੁਕਾਨ ਦੇ ਵਿੱਚ ਕੱਪੜੇ ਸਿਉਣੇ ਆ, ਕੰਮ ਬਹੁਤ ਜ਼ਿਆਦਾ ਪਿਆ ਕਰਨ ਨਾਲ, ਵਿਆਹ ਚੱਲ ਪਏ ਨਾ, ਕੰਮ ਪਿਆਗਾ ਐਡਵਾਂਸ 'ਚ ਜਿਹੜਾ ਹੈਗਾ। ਸਬਜ਼ੀ ਬਣੀ ਪਈ ਹੈ, ਫਿਰ ਰੋਟੀ ਰੋਟੀ ਦਾ ਕੰਮ ਹੈ, ਉਹ ਚਲੋ ਸ਼ਾਮ ਨੂੰ ਬਣਾ ਲਵਾਂਗੇ। ਅੰਦਰ ਸਿੰਕ ਜੇ 'ਚ ਮਾਂਜਣੇ ਮੈਨੂੰ ਬਹੁਤ ਔਖੇ ਲੱਗਦੇ ਨੇ ਭਾਂਡੇ, ਮੈਂ ਤਾਂ ਜਿਹੜਾ ਹੈਗਾ ਉਰੇ ਖੁੱਲ੍ਹੇ 'ਚ ਹੀ, ਨਾਲੇ ਤਾਂ ਚਲੋ ਐਂ ਹੁੰਦਾ ਹੈ ਨਾ, ਧੋਤੇ ਸਮਾਲ ਕੇ ਜਾਂਦੇ ਨੇ ਸਿੰਕਾਂ ਦੇ ਵਿੱਚ, ਮੈਨੂੰ ਬਹੁਤ ਔਖੇ ਲੱਗਦੇ ਨੇ ਧੋਣੇ ਭਾਂਡੇ, ਰਸੋਈ ਦੇ ਵਿੱਚ ਬਹੁਤ ਔਖੇ ਲੱਗਦੇ ਨੇ। ਮੈਂ ਤਾਂ ਖੁੱਲ੍ਹੇ 'ਚ ਭਾਂਡੇ ਮਾਂਜ ਕੇ ਜ਼ਿਆਦਾ ਰਾਜ਼ੀ ਹਾਂ। ਸਾਰੇ ਕੱਪੜੇ ਧੋ ਦਾਂਗੇ ਕਿਉਂਕਿ ਭਾਰੀ ਕੱਪੜੇ ਫਿਰ ਇੱਕੋ ਲੱਤ ਫਸ ਲਾਂਗਾ, ਜ਼ੋਰ ਪੈ ਜਾਂਦਾ, ਸਵਾਹ ਜੀ ਡਿੱਗਣ ਲੱਗ ਜਾਂਦੀ ਹੈ, ਫਿਰ ਠੀਕ ਨਹੀਂ ਆਉਂਦੇ ਹੈਗੇ। ਹਜੇ ਘਰ ਝਾੜ ਮਾਰਾ ਪਏ, ਮੋਟੀ ਮੋਟੀ ਜੀ ਸਫਾਈ ਤਾਂ ਕਰਦੇ ਹੀ ਰਹਿੰਦੇ ਹਾਂ, ਕੇਰਾਂ ਫਿਰ ਸਾਰਾ ਸਮਾਨ ਬਾਹਰੇ ਕੱਢ ਕੇ ਝਾੜਾਂਗੇ ਘਰ। ਇਹਨੂੰ ਹੁਣ ਮੈਂ ਰੇਤੇ ਨਾਲ ਮਾਂਜਦੇ, ਨਾਲੇ ਇਹ ਡੋਂਗਾ ਵਧੀਆ ਨਿਖਰ ਜੂਗਾ, ਰੇਤੇ ਨਾਲ ਬਹੁਤ ਵਧੀਆ ਮਾਂਜੇ ਜਾਂਦੇ ਨੇ ਭਾਂਡੇ। ਗੋਬਰ ਗੈਸ 'ਤੇ ਜਿਹੜਾ ਹੈਗਾ ਕਾਲਾ ਕਰਨ ਲੱਗ ਗਿਆ, ਪਹਿਲਾਂ ਨਹੀਂ ਸੀ ਕਰਦਾ ਹੈਗਾ, ਪਿੱਛੇ ਜੇ ਥੋੜ੍ਹਾ ਜਿਹਾ ਘੱਟ ਚੱਲਣ ਲੱਗ ਗਿਆ ਵੀ ਅਸੀਂ ਸਮਰਾ ਲਿਆ ਚੁੱਲ੍ਹਾ, ਉਦੋਂ ਦਾ ਹੀ ਕਾਲਾ ਕਰਦਾ, ਭਾਂਡੇ ਇੰਨੇ ਕਾਲੇ ਕਰੇ ਪੈਣਗੇ, ਅੱਗੇ ਜਮ੍ਹਾਂ ਨਹੀਂ ਸੀ ਕਰਦਾ, ਪਤਾ ਨਹੀਂ ਉਹਨੇ ਕੀ ਕਰਤਾ ਸਮਾਰਨ ਵਾਲੇ ਨੂੰ, ਤਾਂ ਇਹ ਤਾਂ ਕਹਿਣੇ ਅਣਜਾਣ ਕੋਲ ਫਸ ਕੇ ਉਦੋਂ, ਨਾਲੇ ਪਿੰਡੋਂ ਫਿਰਦਿਆਂ ਤਾਂ ਨਹੀਂ ਮੈਂ ਸਮਰਾਇਆ ਹੈਗਾ, ਸ਼ੇਰਪੁਰ ਸਮਰਾ ਕੇ ਲਿਆਏ ਤੇ ਉਹਨੇ ਇੰਨੀ ਤਸੱਲੀ ਨਾਲ ਸਮਾਰਿਆ, ਸਾਡੇ ਤਾਂ 6 ਮਹੀਨੇ ਹੋ ਗਏ ਉਹਦੇ ਕੋਲ ਵੀ ਨਹੀਂ ਕੋਈ ਮੁੜ ਕੇ ਗਿਆ, ਨਾਲੇ ਉਹਨੇ ਗਰੰਟੀ ਨਾਲ ਸਮਾਰਿਆ ਸੀ ਵੀ ਦਿਖਾ ਤਾ ਉਹ। ਇਹ ਪਤੀਲਾ ਇੰਨਾ ਵਧੀਆ ਨਿਖਰਦਾ ਜੀ ਰਿਸ਼ਤੇ ਨਾਲ, ਇੱਕ ਦਿਨ ਫੋਨ 'ਤੇ ਸੋਰੀ ਇੱਕ ਦਿਨ ਵੀਡੀਓ 'ਤੇ ਕਮੈਂਟ ਆਇਆ
ਕਹਿੰਦੇ ਤੁਹਾਡੀ ਪਿੱਤਲ ਦੀ ਬਾਲਟੀ ਵਾਲੀ ਖਰਾਬ ਹੈ, ਮਾਂਜਣ ਵਾਲੀ ਹੈ। ਪਤਾ ਨਹੀਂ ਕਿਉਂ ਜੀ ਪਿੱਤਲ ਦੀ ਬਾਲਟੀ ਮੈਂ ਬਥੇਰਾ ਮਾਂਜਦੀ ਹਾਂ ਪਰ ਉਹ ਨਿਖਰਦੀ ਨਹੀਂ ਹੈਗੀ, ਜਿਵੇਂ ਕਿਸੇ ਪਿੱਤਲ ਦਾ ਫਰਕ ਹੁੰਦਾ ਹੈਗਾ। ਮੇਰੀ ਤਾਂ ਆਦਤ ਹੈ ਮੈਂ ਰੇਤੇ ਸਵਾਹ ਵਾਲੀ ਪਿੱਤਲ ਦੇ ਭਾਂਡੇ ਮਾਂਜਦੀ ਹਾਂ, ਅਤੇ ਜਿਵੇਂ ਹੁਣ ਇਹਨੂੰ ਮੈਂ ਪਤੀਲੇ ਨੂੰ ਮਾਂਜਦੀ ਹਾਂ ਇੰਨਾ ਵਧੀਆ ਨਿਖਰ ਜਾਂਦਾ। ਅਤੇ ਰੋਜ਼ ਹੀ ਦੁੱਧ ਵਗੈਰਾ ਗਰਮ ਕਰਦੇ ਹਾਂ ਹੈ ਨਾ, ਪਿੱਤਲ ਦੀ ਤਾਂ ਨਿਕਲਿਆ ਉਹਨੇ ਬਾਲਟੀ ਨਿਖਰਦੀ ਉਹ ਨਹੀਂ ਹੈਗੀ, ਪਿੱਤਲ ਹੀ ਮਾੜਾ ਲੱਗਿਆ ਹੋਇਆ ਉਹਨੂੰ। ਲੱਸੀ ਪਾ ਪਾ ਖੱਟੀ ਲੱਸੀ ਨਾਲ ਕਹਿੰਦੇ ਨੇ ਭਾਂਡਾ ਵਧੀਆ ਨਿਕਲਿਆ ਉਹਨੇ, ਖੱਟੀ ਲੱਸੀ ਨਾਲ ਮੈਂ ਪਾ ਪਾ ਥੱਕ ਗਈ ਪਰ ਉਹ ਨਹੀਂ ਨਿਕਲਿਆ। ਹੁਣ ਮੈਂ ਸਾਰੇ ਭਾਂਡੇ ਧੋ ਕੇ ਇੱਥੇ ਟੋਕਰੀ ਦੇ ਵਿੱਚ ਚਿਣ ਲੂੰ ਜੀ, ਫਿਰ ਜਦੋਂ ਪਾਣੀ ਨੁੱਚੜ ਗਿਆ ਫਿਰ ਅੰਦਰ ਧਰਾਂਗੇ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਜੇ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।